बहुत ही सत्कार योग इस आंदोलनकारी धरती उत्ते बैठे मेरे किसान भरावो बीबीओ बच्चियो नौजवानों अते स्टेज ते बैठे मेरे सारे साथी सब तो पहला फतेह अर्ज करना वाहेगुरु जी का खालसा वाहेगुरु जी की फतेह। मैं कई दिन तुहाडे दर्शन नहीं कर सकिया क्योंकि इत्थों बाहर भी कई जिम्मेवारियां निभाउणियां हुंदियां। हरियाणे विच कुछ वड्डे इकट्ठ सी उत्थे जाण दा मेरी ड्यूटी लगी ते कल चंडीगढ़ विच पंजाब दे बहुत सारे रिटायर होए वड्डे अधिकारी आईएएस आईपीएस अधिकारी फौज विचों ब्रिगेडियर रैंक तों उपर रिटायर होए अधिकारी सारे इकट्ठे होए सी। उन्होंने तुहाडी हमायत कीती है। मैनू उन्होंने उचेचे तौर ते कल सद्या सी चंडीगढ़ विच हर रोज शामी 6 बजे तो साडे बच्चे बच्चियां चंडीगढ़ के लोग बुढ़े नौजवान हर रोज तख्तियां फड़ के तुहाडी हमायत विच चंडीगढ़ के चौंकां विच नारे लाउंदे ने। तुहाडे साथी तुहाडे बच्चे बच्चियां साडे बच्चे नौजवान मोहाली के हर चौंक विच शाम नूं इसे तरह रोज नारे लाउंदे ने। कल उन्होंने सद्दे ते मैं उन्होंने गया सी बड़ा जज्बा जोश उन्होंने देखिया और तुहाडे लई इस अंदोलन लई उन्होंने अंदर जिहड़ी अंदोलन लई एक हमायत दी तुहाडे अपनेपण दी जिहड़ी खिच सी उन्हें होर हौसला दिता क्योंकि सारा पंजाब ही नहीं सारा हरियाणा ही नहीं अज सारे देश विच यह अंदोलन करवट लै रहा। मोदी सरकार नूं भावें यह सिर्फ अज भी पंजाब और हरियाणे का अंदोलन नजर आता है पर वो चंगी तरह समझते हैं कि जिस दिन 2 दिन पहला असी चक्का जाम का ऐलान किया देश विच 3000 थावां उत्ते देश के 21 सूबों में मुकम्मल जाम रहा पूरा सफर जाम रहा इस गल की गवाही भरता है कि सारे देश के लोग इस अंदोलन जुड़े है। महाराष्ट्र तो 2000 किसान पैदल तुर के आए केरला तो किसान आए उड़ीसा के 1000 किसान उड़ीसा तो पैदल तुर के आए एडा लंबा सफर पैदल तुर के आना यह सिद्ध करता है कि उन्होंने अंदर इस अंदोलन में की भावना है। उत्थों के अपने लोग जिहड़े इत्थे नहीं आ सके जदों कोई प्रोग्राम दिंदे आ वो आप मुहारे उस प्रोग्राम नूं सफल बनाउण लई तुर पैंदे ने। मैं हर वारी तुहानूं अपडेट करदा रहा सरकार बड़ी केसर जी बैठी बैठी है इदां जाहर करदी है जिवें उहनूं कोई चिंता ही नहीं पर अंदरों हिली हुई है। सरकार वो कहिंदी है भाई जी तिन्हां कानूनों नूं असी हैंड इन बेस कर देने इन्हां ते पाबंदी ला देने आ एक कमेटी बन जाएगी वो कमेटी अपनी रिपोर्ट देगी उहदे बाद इन्हां नूं असी समाप्त कर देंगे। सरकार का यह कहना है बावजूद इस दे कि असी 3 वार सरकार दे कोल क्लॉज बाय क्लॉज बहस करके सारे कानूनों नूं गलत साबित कर चुके हैं। जदों असी बहस करते सी एक एक सैक्शन ते बहस होंदी सी तां सरकार दे मंत्री लिख के कहिंदे सी इहदे संशोध कर दिंदे आ लिख लिया अगले सैक्शन ते हुंदे सी संशोध कर दिंदे आ लिख लिया हुण उह कहिंदे ने जी 10 संशोधां इहनां ने सानूं सुजैस्ट कीतियां पर भले मन सो जिहड़ा कानून बणदे सारी संशोधां ते आ गया उह कानून की गुरखलाएगा ਇਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਤੁਹਾਨੂੰ ਭਾਵੇਂ ਸਮਝ ਨਹੀਂ ਪੈਂਦੀ ਤੁਹਾਨੂੰ ਸਮਝਦੇ ਹੋਏ ਨੂੰ ਅਣਜਾਣ ਬਣੇ ਹੋਏ ਨੂੰ ਤੇ ਇਹੋ ਜਿਹੇ ਕਾਨੂੰਨ ਦੀ ਲੋੜ ਕੀ ਹੈ। ਅੱਜ ਸਰਕਾਰ ਆਪਣੇ ਅਸੂਲਾਂ ਤੋਂ ਉੱਕਰ ਚੁੱਕੀ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਪ੍ਰਧਾਨ ਮੰਤਰੀਆਂ ਦੇ ਕਿਰਦਾਰ ਦੀ ਉਹਨਾਂ ਦੇ ਇਖਲਾਕ ਦੀ ਗੱਲ ਹੁੰਦੀ ਹੈ ਉਦੋਂ ਉਹ ਕਿਹਾ ਹੋਇਆ ਇੱਕ ਇੱਕ ਸ਼ਬਦ ਦੁਨੀਆ ਤੋੜਦੀ ਹੈ
ਉਹਨੂੰ ਕੋਖਦੀ ਹੈ। ਪ੍ਰਧਾਨ ਮੰਤਰੀ ਨੇ ਕੀ ਕਿਹਾ, ਜੋ ਕੁਝ ਦੋ ਦਿਨ ਪਹਿਲਾਂ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ ਵਿੱਚ ਕਿਹਾ, ਜੋ ਕੁਝ ਸਾਨੂੰ ਕਿਹਾ, ਜੋ ਕੁਝ ਕਿਸਾਨਾਂ ਬਾਰੇ ਬੋਲਿਆ, ਉਹ ਇੰਨਾ ਨਿੰਦਣਯੋਗ ਹੈ, ਮਾਫ ਕਰਨ ਵਾਲਾ ਔਖਾ ਹੀ ਨਹੀਂ। ਉਹਨੇ ਇੱਕ ਤਰ੍ਹਾਂ ਨਾਲ ਸਾਨੂੰ ਗਾਲਾਂ ਕੱਢੀਆਂ, ਉਹਨੇ ਇੱਕ ਸ਼ਬਦ ਵਰਤਿਆ ਜਿਹਦੇ ਮਾਨੇ ਹੈ ਕਿ ਅਸੀਂ ਗੰਦ ਦੇ ਕੀੜੇ ਹਾਂ, ਕਿਸਾਨ ਗੰਦ ਦੇ ਕੀੜੇ ਨੇ, ਸ਼ਬਦ ਉਹਨੇ ਇਸ ਤਰ੍ਹਾਂ ਦਾ ਵਰਤਿਆ। ਉਹਨੇ ਕਿਹਾ ਅੰਦੋਲਨ ਕਰਨਾ ਸਾਡਾ ਪੇਸ਼ਾ ਹੈ। ਇੱਦਾਂ ਦੀਆਂ ਗੱਲਾਂ ਕਹਿ ਕੇ ਉਸ ਆਦਮੀ ਨੂੰ ਜਿਹਨੂੰ ਉਹ ਅੰਨਦਾਤਾ ਕਹਿੰਦਾ, ਇੱਕ ਪਾਸੇ ਅੰਨਦਾਤਾ, ਦੂਜੇ ਪਾਸੇ ਉਹ ਗੰਦਗੀ ਦਾ ਕੀੜਾ, ਪਾਰਲੀਮੈਂਟ ਵਿੱਚ ਬੋਲੇ। ਪਾਰਲੀਮੈਂਟ ਵਿੱਚ ਦੇਸ਼ ਦਾ ਸਭ ਤੋਂ ਉੱਚਾ ਸਦਨ ਹੈ, ਜਿੱਥੇ ਇੱਕ ਇੱਕ ਸ਼ਬਦ ਤੋੜ ਕੇ ਬੋਲਣਾ ਹੁੰਦਾ ਹੈ। ਜੇ ਦੇਸ਼ ਦਾ ਪ੍ਰਧਾਨ ਮੰਤਰੀ ਏਦਾਂ ਦੀ ਸ਼ਬਦਾਲ ਵੀ ਵਰਤਦਾ ਹੈ, ਮੈਂ ਸਮਝਦਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਰਹਿਣ ਦੇ ਯੋਗ ਨਹੀਂ। ਉਹਨੂੰ ਉੱਥੇ ਇਹ ਨਿੰਦਣਯੋਗ ਹੀ ਨਹੀਂ, ਇਹ ਨਾ ਬਰਦਾਸ਼ਤ ਕਰਨ ਦੇ ਯੋਗ ਹੈ। ਅਸੀਂ ਇਹਦਾ ਸਮੇਂ ਸਿਰ ਜਵਾਬ ਜ਼ਰੂਰ ਦੇਵਾਂਗੇ। ਇਹ ਤੋਂ ਅਗਲੀ ਗੱਲ, ਇਹ ਵੀ ਸਾਬਤ ਹੁੰਦਾ ਹੈ ਕਿ ਸਰਕਾਰ ਘਬਰਾਈ ਕਿੰਨੀ ਹੋਈ ਹੈ, ਮੋਦੀ ਉਖੜਿਆ ਕਿੰਨਾ ਹੋਇਆ। ਇਸੇ ਲਈ ਉਹ ਇਖਲਾਕ ਤੋਂ ਨੀਵੇਂ ਪੱਧਰ ਤੇ ਆਇਆ। ਇਸ ਲਈ ਤੁਹਾਨੂੰ ਇਹ ਵੀ ਸਮਝਣਾ ਚਾਹੀਦਾ ਹੈ ਭਰਾਵੋ, ਭਈ ਜਿੱਤ ਤੁਹਾਡੀ ਨੇੜੇ ਆ ਰਹੀ ਹੈ। ਜਦੋਂ ਹੁਣ ਤੱਕ ਇਹ ਸਾਨੂੰ ਕਹਿੰਦੇ ਰਹੇ ਹੈ ਭਈ ਤਿੰਨੇ ਕਾਨੂੰਨਾਂ ਨੂੰ ਅਸੀਂ 2 ਸਾਲ ਲਈ ਲਾਗੂ ਨਹੀਂ ਕਰਾਂਗੇ, ਵਧਾ ਕੇ 3 ਸਾਲ ਵੀ ਹੋ ਸਕਦੇ ਨੇ, ਪਰ ਹੌਲੀ ਹੌਲੀ ਅੰਦਰ ਖਾਤੇ ਸੁਨੇਹੇ ਇਹ ਵੀ ਆਉਂਦੇ ਨੇ, ਇੱਕ ਅੱਧਾ ਹੋਰ ਮਾਫ ਕਰਾ ਲਓ, ਇੱਕ ਅੱਧਾ ਕਾਨੂੰਨ ਖਾਰਜ ਕਰਾ ਲਓ। ਪਰ ਅਸੀਂ ਆਪਣੀ ਗੱਲ ਉੱਥੇ ਖੜੇ ਹਾਂ, ਕਿਉਂਕਿ ਸਾਡੀ ਗੱਲ ਜਿਹੜੀ ਹੈ, ਸਾਡੀਆਂ ਮੰਗਾਂ ਨੇ, ਇਹ ਸੱਚ ਤੇ ਆਧਾਰਿਤ ਨੇ। ਅੱਜ ਇਸੇ ਲਈ ਸਾਰੀ ਦੁਨੀਆਂ ਵਿੱਚ ਤੁਹਾਡੀ ਚਰਚਾ ਹੈ, ਔਰ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਤੁਹਾਡੇ ਕਾਨੂੰਨਾਂ ਉੱਤੇ ਬਹਿਸ ਹੋਣ ਜਾ ਰਹੀ ਹੈ। ਅਮਰੀਕਾ ਦੇ ਰਾਸ਼ਟਰਪਤੀ ਨੇ ਅੱਜ ਤੱਕ ਮੋਦੀ ਨਾਲ ਸਹੁੰ ਚੁੱਕਣ ਤੋਂ ਬਾਅਦ ਟੈਲੀਫੋਨ ਤੇ ਵੀ ਗੱਲ ਨਹੀਂ ਕੀਤੀ। ਨਹੀਂ, ਆਮ ਤੌਰ ਤੇ ਹੁੰਦਾ ਹੈ ਕਿ ਜਿਹੜੇ ਮੁਖੀ ਹੁੰਦੇ ਨੇ ਮੁਲਕਾਂ ਦੇ, ਉਹ ਇੱਕ ਦੂਜੇ ਨਾਲ ਜਦੋਂ ਸਰਕਾਰ ਬਦਲਦੀ ਹੈ, ਨਵਾਂ ਆਉਂਦਾ ਹੈ, ਰਸਮੀ ਤੌਰ ਤੇ ਗੱਲਬਾਤ ਕਰਕੇ ਇੱਕ ਦੂਜੇ ਨੂੰ ਵਧਾਈ ਦਿੰਦੇ ਨੇ ਜਾਂ ਆਪਣੀ ਕੋਈ ਚੰਗੇ ਸ਼ੁੱਧ ਸ਼ਬਦ ਵਰਤਦੇ ਨੇ। ਅਮਰੀਕਾ ਦੇ ਰਾਸ਼ਟਰਪਤੀ ਦਾ ਮੋਦੀ ਨਾਲ ਨਾ ਗੱਲ ਕਰਨਾ ਅੱਜ ਤੱਕ ਇਹ ਸਿੱਧ ਕਰਦਾ ਵੀ ਉਹਨੇ ਕਿਸਾਨਾਂ ਦੀ ਇਸ ਪੀੜਾ ਨੂੰ ਸਮਝਿਆ ਔਰ ਦੁਖੀ ਹੋ ਕੇ ਮੋਦੀ ਨਾਲ ਗੱਲ ਕਰਨ ਲਈ ਤਿਆਰ ਨਹੀਂ। ਔਰ ਮੈਂ ਇਹ ਵੀ ਸਾਫ਼ ਕਰਦੇ ਹਾਂ, ਸਰਕਾਰ ਨੂੰ ਸਮਝ ਲੈਣਾ ਚਾਹੀਦਾ, ਠੀਕ ਹੈ ਅਸੀਂ ਇਹ ਮੰਨਦੇ ਹਾਂ ਤੁਹਾਡੀਆਂ ਕੋਝੀਆਂ ਹਰਕਤਾਂ ਕਰਕੇ ਸਾਡੇ ਇਸ ਅੰਦੋਲਨ ਨੂੰ ਇੱਕ ਝਟਕਾ ਵੱਜਿਆ ਸੀ, ਪਰ 2-3 ਦਿਨਾਂ ਦੇ ਅੰਦਰ ਜੋ ਉਥਲ ਪੁਥਲ ਹੋਈ ਸਾਡੇ ਭਾਈਚਾਰੇ ਵਿੱਚ, ਜਿਹਨਾਂ ਨੂੰ ਸਮਝ ਪਈ ਵੀ ਮੋਦੀ ਸਰਕਾਰ ਦਾ ਇਹ ਖੇਡ ਸੀ, ਉਹ ਵਹੀਰਾ ਕੱਤ ਕੇ ਤੁਹਾਡੇ ਵੱਲ ਨੂੰ ਆਉਣ ਲੱਗ ਪਏ। ਹਰਿਆਣਾ ਉਮੜ ਪਿਆ, ਯੂਪੀ ਜਿਹਨੂੰ ਬਹੁਤ ਜ਼ਿਆਦਾ ਉੱਥੇ ਦੇ ਮੁੱਖ ਮੰਤਰੀ ਨੇ ਦਬਾ ਕੇ ਰੱਖਿਆ ਹੋਇਆ ਸੀ, ਉਹ ਵੀ ਪੂਰੇ ਜੋਸ਼ ਚ ਬਾਹਰ ਨਿਕਲ ਆਈ। ਅੱਜ ਫਿਕਰ ਪਿਆ ਮੋਦੀ ਨੂੰ ਤੇ ਉਹਦੇ ਸਾਥੀਆਂ ਨੂੰ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਡੀ ਵੱਡੀ ਪੱਧਰ ਤੇ ਇਹਦਾ ਰਿਐਕਸ਼ਨ ਹੋਵੇਗਾ। ਔਰ ਪੰਜਾਬ ਦੇ ਲੋਕਾਂ ਨੇ ਪਿੰਡਾਂ ਵਿੱਚ ਮਤੇ ਪਾ ਪਾ ਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹਰੇਕ ਘਰ ਦਾ ਇੱਕ ਆਦਮੀ ਘੱਟੋ ਘੱਟ ਇਸ ਮੋਰਚੇ ਵਿੱਚ ਸ਼ਾਮਲ ਹੋਏਗਾ। ਲੋਕਾਂ ਨੇ ਫਿਰ ਇੱਧਰ ਨੂੰ ਵਹੀਰਾਂ ਕੱਟ ਦਿੱਤੀਆਂ। ਕੁਝ ਦਿਨ ਤਾਂ 2-3 ਦਿਨ ਤਾਂ ਇੱਦਾਂ ਲੱਗਦਾ ਸੀ ਜਿਹੜੇ ਸਿਰਫ 26 ਜਨਵਰੀ ਲਈ ਆਏ ਸੀ ਵੀ ਉਹ ਵਾਪਸ ਚਲੇ ਗਏ, ਸ਼ਾਇਦ ਕੋਈ ਨੁਕਸਾਨ ਹੋਇਆ, ਪਰ 28 ਤਰੀਕ ਤੋਂ ਮੁੜ ਕੇ ਫਿਰ ਉਹੀ ਉਸੇ ਡੀਸੀ ਤੇ ਅੰਦੋਲਨ ਪਹੁੰਚ ਗਿਆ। ਅੱਜ ਤੁਹਾਡਾ ਅੰਦੋਲਨ ਫਿਰ ਪੀਕ ਤੇ ਗਿਆ ਹੋਇਆ, ਇਹਨੂੰ ਕੋਈ ਇਹਨੇ ਸਿੱਧ ਕਰ ਦਿੱਤਾ ਵੀ ਇਹਨੂੰ ਕੋਈ ਦਬਾ ਨਹੀਂ ਸਕਦਾ। ਇਹ ਦੁਨੀਆਂ ਦਾ ਸਭ ਤੋਂ ਵੱਡਾ ਅੰਦੋਲਨ ਹੈ। ਇਸ ਅੰਦੋਲਨ ਦੀ ਮੈਂ ਸ਼ੁਰੂ ਤੋਂ ਇੱਕੋ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਰਿਹਾ, ਜਦੋਂ ਤੱਕ ਸ਼ਾਂਤ ਰਹੋਗੇ ਤੁਸੀਂ ਅੰਦੋਲਨ ਜਿੱਤੋਗੇ, ਜਦੋਂ ਹਿੰਸਾ ਆਈ ਤੁਸੀਂ ਅੰਦੋਲਨ ਹਾਰੋਗੇ, ਮੋਦੀ ਜਿੱਤੇਗਾ। ਮੇਰੀ ਇਸ ਗੱਲ ਤੇ ਤੁਸੀਂ ਪਹਿਰਾ ਦਿੱਤਾ, ਮੋਦੀ ਬੁਰੀ ਤਰ੍ਹਾਂ ਅਸਫਲ ਹੋਇਆ।
अज ओनू कोई रास्ता नहीं लगता। यूनाइटेड नेशंस ने मोदी नू ताड़ रहा है, इंटरनेशनल ह्यूमन राइट्स कमीशन ने मोदी नू ताड़ के कहा, नोटिस दे के कहा है कोई शांतमई बैठे अंदोलनकारी किसानों से जो कोई जबर किया तो सारी दुनिया च तेरा विरोध होगा। उन्हें ताड़ना करके इन रोकया, तुम शांतमई हो, तुम्हारी सुप्रीम कोर्ट ने यह फैसला दिता हो कोई शांतमई अंदोलन करना लोगों का मुढ़ला अधिकार है। तो सरकार जो लोग शांतमई बैठे ने इन्होंने पुलिस बल का इस्तेमाल नहीं कर सकती। तो यही एक ताकत है तुहाडी, यही एक ताकत है जिन्हें तुहानू अगे वधाया। और ये तो वड्डी ताकत है भी दो भरा सी पंजाब ते हरियाणा, इस अंदोलन ने इदा इकमिक कर दिते और बड़े जिवें पिछड़े भरा मिलते ने इन्हें होर ताकत बख्शी। भरावो ये अंदोलन ने सफल जरूर होना, तुहाडियां औकड़ां दा सानू एहसास है, पर सरकार जो मर्जी कर ले असीं मंगा बनवाए बिना इतों पिछे नहीं हटांगे। समझ लेना चाहिए मोदी सरकार ने। सबर बहुत वड्डी चीज होंदी है, तुहाडे सबर का नतीजा यह है कि अज बीजेपी के अंदर घसमान मचे है। पिछले दिन तुसीं बीजेपी के एक एमपी की चिट्ठी जिहड़ी अखबारों में छपी वो पढ़ी होनी है, उन्हें साफ लिखा है इतों के खेती मंत्री नूं तुहाडे सिर नूं ताकत का नशा चढ़िया है, तुसीं लोकां दी गल ताकत के नशे विच सुण तो हट गए। एडी तिखी चिट्ठी लिखी है तो वह दसदी है कि भाजपा के अंदर किवें घसमान मचिया है। अज मोदी और उहदे साथियों नूं यही चिंता है कि मेरा ही धरती ना डावाडोल हो जाए, यह ना हो अंदोलन मैनू ही लै बैठे, ये तो वक्त दसू। पर एक गल जरूर है कि इस अंदोलन के नतीजे बहुत पक्की होणगे। इस अंदोलन ने भरावां नूं भरावां नाल जोड़िया है, इस अंदोलन ने पिंडां विच पार्टीबाजी खत्म की है। इस अंदोलन तो बाद अज तक कदे अखबार में खबर नहीं सुनने को मिली कि साडा एक नौजवान नशे की ओवरडोज लैण नाल देश दुनिया को अलविदा कह गया। उस दिन का नशा ही होने का साडे जिहड़े नौजवान ने एक रंग साडे नौजवान ने ला दिता। उस दिन तो जिहड़ी सेवा साडे नौजवान करते हैं सेवा निमरता लियांदी है, जिहड़ी सेवा इत्थे करते हैं जिहड़ा डिसिप्लिन च इत्थे रहिंदे ने इन्होंने जीवन जाच सिखा दी। इस अंदोलन ने साडे नवे बच्चों नूं यह अंदोलन इत्थे नहीं रुकना, मैं स्पष्ट कर दिया, ये मंगा मना के जाके भी असीं अंदोलन बंद नहीं करना। इसके बाद असीं जिहड़े सानूं हुण तक लुटदे रहे ने पॉलिटिशियन जिहड़े साडे बच्चों नूं रोलदे रहे ने जिहड़े साडे बच्चों नूं रोलदे रहे ने सड़कां ते, असीं उहनां तों हिसाब मंगणा है। इस अंदोलन ने सारे देश विच एक नवी रूह फूकी है। सारे देश के किसान कट्ठे होकर लड़न लगे ने, किसानों नाल मजदूर जुड़ गया। याद रखो जो किसान ते मजदूर इकट्ठे हो जाए तो दुनिया की कोई ताकत उसका मुकाबला नहीं कर सकती, क्योंकि अज देश की आबादी का वड्डा हिस्सा देश की आबादी का वड्डा हिस्सा दसा नौहां की किरत करके आप भी खांदा है ते इस देश का ढिड भी भरदा है। बदकिस्मती ऐसी है कि इत्थे हुक्मरान ऐसे आ गए जिन्हां का इखलाक कोई नहीं रहा। इखलाक मनुख नूं तुरन तर तक हलाउंदा है, जिस तरह का होंदा है उदा दे उह कर्म करदा है। बदखलाकी नाल अज राजनीति सेवा नहीं रही, राजनीति एक व्यापार बन गई। लोग इन्वेस्टमेंट करते हैं, इन्वेस्टमेंट करके जो चुन के जाते हैं उसके बाद कमाई करने वाले पास जुड़ जाते हैं, लोगों को भुल जाते हैं। आज जिहड़ा यह मुद्दा पार्लीमेंट में उठा है मैं अफसोस भी होता है, कई थोड़ी तसली भी होती है। मैं सुन रहा तकरीर जो इन कानूनों से हो रही थी, कांग्रेस का राज्यसभा च अपोजिशन लीडर गुलाम नबी आजाद वो हिस्ट्री का दसी गया, कानून की एक भी धारा से नहीं बोलिया। यद मतलब कानून पढ़े ही नहीं, विरोध तो पार्टी ने कहता इस करके करना है, पर
गुलाम नबी आजाद शायद ये भुल गया कि मेरी कोई जिम्मेवारी है मैं पढ़ के जावा। ये तो मैं इतनी मिसाल दी। कल बीबी हरसिमरत कौर बादल ने भावुक हो के बहुत कुछ कहा जेड़ा उन्होंने पहला कहना चाहिए सी। चलो चंगा किया जिदा की शब्दावली उन्हें वरती ये वाकई अखा खोलन वाली सी। जिवें उन्हें कहा भी सानू गंदगी के कीड़े कह इतने के किसान ये तुम बहुत घटिया काम किया इन इन्ने छित्र मारे ये चंगा किया। पर जो समा सी उदों भी भाईवाल सी जो ऑर्डिनेंस जारी होया भावें हम पार्लीमेंट में उन्हें कहा भी मैं उस वे कदे कदे दी मिन्नतां कीतियां नहीं मिन्नतां कीतियां उदों सुखबीर सिंह बादल साडे कोल समझदा रहा भी है कि तुम क्यों रौला पाते हो कि जे उदों मिन्नतां कीतियां होंगियां मिन्नतां उही करदा ना जिहनूं समझ पई होवे कि इहदे विच की है। इहदा मतलब उदों तुसीं समझिया ही नहीं सी। ਇਹ ਤਾਂ ਲੋਕਾਂ ਦਾ ਦਬਾਅ ਸੀ ਤੁਹਾਨੂੰ ਮਜਬੂਰ ਹੋ ਕੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਆਪਣੀ ਕੁਰਸੀ ਛੱਡਣੀ ਪਈ। ਲੋਕਾਂ ਦਾ ਦਬਾਅ ਸੀ ਅਕਾਲੀ ਦਲ ਨੂੰ ਇੰਡੀਆ ਤੋਂ ਬਾਹਰ ਨਿਕਲਣਾ ਪਿਆ। ਮੈਂ ਹਰਿਆਣਾ ਪੰਜਾਬ 'ਚ ਅਸੀਂ ਜਿਹੜੀ ਲੰਬੇ ਸਮੇਂ ਤੋਂ ਇਹਨਾਂ ਦੀ ਭਾਈਵਾਲ ਪਾਰਟੀ ਸੀ ਪਹਿਲਾਂ ਤਾਂ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ, ਫਿਰ ਅਕਾਲੀ ਦਲ ਨੂੰ ਇੰਡੀਆ ਛੱਡਣ ਲਈ ਮਜਬੂਰ ਕੀਤਾ। ਉਹ ਤੁਹਾਡੇ ਕੋਲੋਂ ਵੋਟਾਂ ਲੈ ਕੇ ਬੀਜੇਪੀ ਨੂੰ ਗਾਲਾਂ ਕੱਢਣ ਵਾਲੇ ਉਹ ਅੱਜ ਡਿਪਟੀ ਚੀਫ ਮਿਨਿਸਟਰ ਤੇ ਸਰਕਾਰ ਵਿੱਚ ਭਾਈਵਾਲ ਬੜੇ ਬੈਠੇ ਨੇ। ਤੁਸੀਂ ਉਹਨਾਂ ਨੂੰ ਉਹਨਾਂ ਤੋਂ ਅਸਤੀਫਾ ਦਵਾ ਕੇ ਇਹਦੀ ਖੱਟਰ ਦੀ ਸਰਕਾਰ ਨਹੀਂ ਤੋੜ ਸਕਦੇ? ਸਾਰੇ ਨੇ ਗਾਲੀਆਂ ਤਾਂ ਵਜਾਈਆਂ। ਮੈਂ ਕਿਹਾ ਜਿੱਦਣ ਤੁਸੀਂ ਹਰਿਆਣੇ ਵਾਲਿਆਂ ਨੇ ਇੱਥੇ ਸਾਡੇ ਵਾਂਗੂ ਮਜਬੂਰ ਕਰਕੇ ਖੱਟਰ ਨੂੰ ਤੋੜ ਦਿੱਤਾ ਨਾ ਸੜਕ ਤੇ, ਖੱਟਰ ਸਿੱਧਾ ਮੋਦੀ ਦੇ ਪੈਰਾਂ 'ਚ ਜਾ ਕੇ ਡਿੱਗੇਗਾ ਔਰ ਉਦਣ ਤੁਹਾਡੀ ਕੀਮਤ ਉਹਨੂੰ ਮਹਿਸੂਸ ਹੋਏਗੀ। ਅੱਜ ਉਹ ਵੀ ਉਲਟਾ ਸਿੱਧਾ ਬੋਲਦਾ। ਤੋ ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ ਹੋਰ ਤਕੜੇ ਹੋਣਾ ਪਏਗਾ। ਇਸ ਅੰਦੋਲਨ ਨੇ ਬਹੁਤ ਕੁਛ ਸੁਧਾਰਨਾ। ਇਹ ਤਿੰਨ ਜਿਹੜੇ ਕਾਨੂੰਨ ਨੇ ਇਹੀ ਇਕੱਲੇ ਵਾਪਸ ਨਹੀਂ ਕਰਾਉਣੇ। MSP ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ। ਮੋਦੀ ਜਦੋਂ ਮੁੱਖ ਮੰਤਰੀ ਸੀ ਗੁਜਰਾਤ ਦਾ, ਉਦੋਂ ਕੇਂਦਰ ਸਰਕਾਰ ਨੇ ਇੱਕ ਕਮੇਟੀ ਬਣਾਈ ਸੀ, ਉਸ ਕਮੇਟੀ ਦਾ ਮੁਖੀ ਸੀ। ਉਦੋਂ ਇਹਨੇ ਆਪ ਆਪਣੀ ਰਿਪੋਰਟ ਵਿੱਚ ਲਿਖਿਆ ਸੀ ਵੀ ਕਿਸਾਨਾਂ ਦੀ ਹਾਲਤ ਸੁਧਾਰਨ ਲਈ MSP ਉਹਨਾਂ ਦਾ ਕਾਨੂੰਨੀ ਅਧਿਕਾਰ ਹੋਣਾ ਚਾਹੀਦਾ ਹੈ। ਤੇ ਅੱਜ ਇਹਦੀ ਸਰਕਾਰ ਹੈ, ਅੱਜ ਕਿਹਨੂੰ ਪੁੱਛਿਆ ਕਿਉਂ ਨਹੀਂ ਉਹ ਰਿਪੋਰਟ ਲਾਗੂ ਕਰਦਾ? ਅੱਜ ਕਾਨੂੰਨੀ ਅਧਿਕਾਰ ਬਣਾਉਣ ਤੋਂ ਬਚਦਾ ਕਿਉਂ ਹੈ ਜਦੋਂ ਅਸੀਂ ਕਹਿੰਦੇ ਨਹੀਂ ਜੀ ਇਹ ਜੋੜੋ ਜੀ ਔਰ ਕੋਈ ਬਾਤ ਕਰੋ, MSP ਮੇਂ ਓਫੈਂਸ ਨਹੀਂ ਹਮ ਕਰ ਸਕਦੇ। ਸਾਡਾ ਕੀ ਕਹਿੰਦੇ? ਅਸੀਂ ਕਹਿੰਦੇ ਹਾਂ ਤੁਸੀਂ MSP ਤੈਅ ਕਰਦੇ ਹੋ ਜਿਹੜੀਆਂ ਸਰਕਾਰ ਨੇ ਖਰੀਦਣੀਆਂ ਫਸਲਾਂ ਖਰੀਦ ਰਹੀਆਂ। ਇਹ ਪ੍ਰਾਈਵੇਟ ਵਪਾਰੀ MSP ਤੋਂ ਘੱਟ ਖਰੀਦਦਾ ਉਹਦੇ ਖਿਲਾਫ਼ ਮੁਕਦਮਾ ਦਰਜ ਹੋਣਾ ਚਾਹੀਦਾ। ਜਿਵੇਂ ਤੁਹਾਡੀ ਮੂੰਗੀ ਦੀ ਦਾਲ ਹੈ 3000 ਰੁਪਏ ਵਿਕਦੀ ਹੈ, ਉਹਦੀ MSP ਹੈ 7200 ਰੁਪਏ। ਜੇ ਤੁਹਾਨੂੰ 7200 ਰੁਪਇਆ ਮਿਲੇ ਤਾਂ ਝੋਨੇ ਜਿੰਨੇ ਪੈਸੇ ਵੱਟੇ ਜਾਂਦੇ ਨੇ ਤੇ ਅਸੀਂ ਝੋਨੇ ਦੇ ਪਿੱਛੇ ਕਿਉਂ ਭੱਜਾਂਗੇ? ਔਰ ਅਸਲੀਅਤ ਇਹ ਹੈ ਵੀ ਸਰਕਾਰ 1,00,000 ਕਰੋੜ ਰੁਪਏ ਦੀਆਂ ਦਾਲਾਂ ਵਿਦੇਸ਼ਾਂ ਤੋਂ ਮੰਗਵਾਉਂਦੀ ਹੈ ਜਿਹਦੇ 'ਚ ਇਹਨਾਂ ਨੂੰ ਕਮਿਸ਼ਨ ਮਿਲਦਾ ਹੈ। ਗੱਲ ਪੈਸੇ ਦੀ ਹੈ, ਦੇਸ਼ ਦੀ ਨਹੀਂ। ਅੱਜ ਦੋ ਗੁਜਰਾਤੀਆਂ ਨੂੰ ਦੇਸ਼ ਨੂੰ ਲਟਾਉਣ ਲੱਗੇ ਹੋਏ ਨੇ। ਆਹ ਬਜਟ ਪੇਸ਼ ਹੋਇਆ ਹੈ, ਇਸ ਬਜਟ ਵਿੱਚ ਕਿਸਾਨਾਂ ਲਈ ਤਾਂ ਕੁਝ ਹੈ ਹੀ ਨਹੀਂ, ਆਮ ਸ਼ਹਿਰੀ ਲਈ ਵੀ ਕੁਝ ਨਹੀਂ। ਜੇ ਕੁਝ ਹੈ ਤਾਂ ਕਾਰਪੋਰੇਟ ਹਾਊਸਿਸ ਲਈ ਟੈਕਸ ਵਿੱਚ ਛੋਟ ਦਿੱਤੀ ਗਈ ਹੈ, ਲੋਕਾਂ ਲਈ ਕੁਝ ਨਹੀਂ। ਔਰ ਇਹ ਤੋਂ ਵੀ ਘਨਾਉਣੀ ਗੱਲ ਇੱਕ ਇਹ ਆਈ ਹੈ ਸਾਹਮਣੇ, ਜਿਹੜਾ ਬਜਟ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਪਬਲਿਕ ਤੋਂ 12,000 ਕਰੋੜ ਰੁਪਇਆ ਕੇਂਦਰ ਸਰਕਾਰ ਕਰਜ਼ਾ ਲਏਗੀ। ਅੱਜ ਤੱਕ ਇਤਿਹਾਸ ਵਿੱਚ ਇੱਦਾਂ ਦਾ ਬਜਟ ਕਦੇ ਨਹੀਂ ਪੇਸ਼ ਹੋਇਆ। 12,000,12,00,000 ਕਰੋੜ ਕਰਜ਼ਾ ਪਬਲਿਕ ਤੋਂ, ਇਹਦਾ ਮਤਲਬ ਸਾਡੇ ਅਰਥਚਾਰੇ ਦਾ ਪੱਠਾ ਬੈਠ ਚੁੱਕਿਆ, ਸਾਡੇ ਅਰਥਚਾਰੇ ਨੂੰ ਡੋਬ ਦਿੱਤਾ ਮੋਦੀ ਨੇ। ਔਰ ਇਹ ਵੀ ਇੱਕ ਮੱਤ ਹੈ ਬਜਟ ਦੀ, 8-10 ਵੱਡੀਆਂ ਕੰਪਨੀਆਂ ਜਿਹੜੀਆਂ ਦੇਸ਼ ਦੀਆਂ ਮੁਨਾਫਾ ਕਮਾਉਂਦੀਆਂ ਕੰਪਨੀਆਂ, ਸਰਕਾਰੀ ਕੰਪਨੀਆਂ, ਬੀਮਾ ਕੰਪਨੀਆਂ ਤੇ ਹੋਰ ਕੰਪਨੀਆਂ, ਕਹਿੰਦੇ ਇਹ ਅਸੀਂ ਵੇਚਣੀ ਹੈ, ਦੇਸ਼ ਦੀ ਜਾਇਦਾਦ ਵੇਚ ਕੇ ਦੇਸ਼ ਚਲਾਉਣਾ ਹੈ। ਲੋਕਾਂ ਨੂੰ ਦੇਣ ਲਈ ਕੁਝ ਨਹੀਂ, ਉਹ ਸਿਰਫ ਆਪਣੇ ਦੋ ਸਾਥੀਆਂ ਨੂੰ, ਦੋ ਗੁਜਰਾਤੀਆਂ ਨੂੰ ਦੇਸ਼ ਲਟਾਉਣਾ ਤੈਅ ਕਰ ਲਿਆ। ਇਹ ਲੜਾਈ ਫਿਰ ਇਹਦਾ ਮਤਲਬ ਇਹ ਹੈ ਵੀ ਲੋਕ ਜਿਸ ਤਰ੍ਹਾਂ ਅੱਜ ਇਕੱਠੇ ਹੋ ਰਹੇ ਨੇ ਸਾਰੇ ਦੇਸ਼ ਵਿੱਚ, ਸਾਰੇ ਦੇਸ਼ ਨੂੰ ਰਲ ਕੇ ਦੇਸ਼ ਬਚਾਉਣ ਵਾਸਤੇ ਲੜਾਈ ਲੜਨੀ ਪੈਣੀ। ਇਹ ਲੜਾਈ ਛੋਟੀ ਲੜਾਈ ਨਹੀਂ। ਅੱਜ WTO ਦਾ ਦਬਾਅ ਹੈ, ਉਹ ਕਹਿੰਦੇ ਸਾਡੇ ਤੇ ਇਹ ਕਾਨੂੰਨ ਇਸ ਕਰਕੇ ਨਹੀਂ ਬਦਲਦੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸਲੀਅਤ ਇਹ ਹੈ ਵੀ ਹਿੰਦੁਸਤਾਨ ਔਰ ਚੀਨ ਦੋ ਐਸੇ ਦੇਸ਼ ਨੇ ਜਿਹਨਾਂ 'ਚ ਖਪਤਕਾਰ ਹੈ, ਆਬਾਦੀ ਹੈ,
कोई 300 करोड़ के करीब ये दो देशों लोग वसते हैं। टोटल दुनिया की आबादी 800 करोड़ है। चीन तो किसी को नेड़े नहीं लगन दिता, उन्हें तो WTO का दबाव नहीं, तो तुम WTO में नहीं छड़ सकते। तुहाडे कोल तां अनाज इन्ना फालतू है, आने वाले एक रिपोर्ट आए आने वाले 20 साल अन्न संकट आ रहा सारी दुनिया से, तो अन्न संकट आ रहा साढ़े को सरप्लस है, असी तो देश की कमाई कर सकते। अरब देश हमने तो बचे देते हैं भी 20 लाख टन हर साल चौल, हर साल 20 लाख टन कणक साढ़े ना हिंदुस्तान सौदा करे, हर साल सानू दे। पर किसानों को देने इसलिए कुछ नहीं क्योंकि ये व्यापार अंबानी और अडानी देने की तय किया हुआ मोदी सरकार ने। अडानी ने पंजाब और हरियाणा के वड्डे पद्धर से गोदाम बनाने शुरू कर दिए, FCI के गोदामों का ठेका अडानी ने दे दिता। ये सारिया गल्लां संकेत ने भी मोदी सरकार सारा कुछ देश का अंबानी अडानी को बेचन जा रही, उन्होंने लोगों की परवाह नहीं रही। इसलिए भरावो तुहाडे ते एक वड्डी जिम्मेवारी होर भी है, ये तिने कानून तो आप छेती जित लवेंगे, ये तो जाके आराम नाल बैठने का समा नहीं। उन्होंने असं कह चुके हैं एक बार नहीं, उन्होंने चंगी तरह पता है कि असी उन्होंने गुरु साहबान के वारस हाँ जिन्होंने कुरबानियां दित्तियां शांतमई रह के, शांतमई रह के कुरबानियां दित्तियां। कल जिहड़ा हरसिमरत ने कहा असं पहला कह चुके हैं, गुरु तेग बहादुर पातशाह ने शीशगंज साहब से आके अपना शीस वारिया, इन्होंने हिंदुओं ने जनेऊ लेंदे सी उहदे लई, ते अज मोदी नूं उह भुल गई आ कुरबानी तो, पर असी उहनां दे वारस हाँ, असी शांतमई रह के कोई भी कुरबानी देने लई तैयार हाँ। सानू उहनां दा इतिहास, उहनां दा विरसा सानू उह हर वेले याद करवाउंदा है कि असी अपने लई नहीं जिउंदे, असी लोकां लई भी जिउंदे हाँ। इस लई मैं बेनती करांगा तुहानूं सारिआं नूं, बहुत सारिया ताकतां लगियां होईआं इत्थे गुमराह करो प्रचार कर दिए ने, बिच बिच कले कले तुरे फिरते ने एजेंसियों के सज्जन, वो किसी को कोई कुछ कहता है कोई कुछ कहता है, इन गलों में नहीं आना। सरकार दीआं चालां होंदीआं सोशल मीडिया से, IT सेल BJP का इन्ना सरगर्म है, इन्ना पैसा खर्चा जा रहा है, किधर लीडरशिप को बदनाम करते, किधर कुछ कहते हैं, किधर मेरे वर्ग में धमकियां होंगे भी पिंड नहीं जान देना, तो मैं क्या भी मैं तो इतने ही रहना, पिंड तो मैं जाऊंगा जित के जाऊंगा, तुसी जो तुहाडा जी करदा जो करदे। मेरी ताकत तुसी हो जिहदे नाल भरावां दा इन्ना साथ होवे, उहनूं किहदा डर। इस लई भरावो बहुत अहम मोड़ ते इस वेले मोर्चा पहुंचिआ, 2.5 महीने हो गए तुहानूं बैठिआं नूं, इह ना समझो कि सानूं इहदा अहसास नहीं, सानूं बहुत चिंता है। असीं चाहुंदे हां कि साडा इह सारा भाईचारा जिन्हें इत्थे पूरी ठंड दे विच इत्थे 2.5 महीने बिताए ने, जिन्हें हर कुरबानी देण लई मोहरी होके अपना रोल निभाया, 200 दे करीब साडे साथी साथों विछड़ गए ने, ते मैं मोदी नूं कहा सी, मोदी दे खेती मंत्री नूं ते खुराक मंत्री नूं कहा सी, किन्ने क लोकां दा खून चाहुंदे हो। असीं उस वेले 70 साथों विदा होए सी, साढ़े 2 वार रोज अकाल पुरख के चरणों जाते रहे, किन्ने क लोगों का खून चाहते हो सू एक बार दस दौ। अज 200 के करीब साढ़े साथी अकाल पुरख के चरणों जा बराजे ने, और इतने लोगों का जोश फिर भी घटने का ना नहीं रह रहा। यह तो पता लगता है कि असी कौन लोग हाँ, असी इस देश को सरहद पर भी असी बचाया, इस देश को खेत भी असी बचाया। कोई मैं दसे मोदी भगत भी वो रोटी तो बगैर रह सकता है, असी अन्न पैदा करते हैं, और फिर एक बेईमानी भी लड़ाई लड़नी पैनी है। जब तुहाडे भाग विचदे ने इन्नियां पाबंदियां ने CACP ते, उन्हूं कहा गया है कि जो तुम भाग की सिफारिश करनी है ख्याल रखना है, जो भाग तुम सिफारिश कर रहे हो वह महंगाई ना हो, इंडस्ट्री की कॉस्ट स्ट्रक्चर से माड़ा असर ना पवे, जिहड़ा इंपोर्ट एक्सपोर्ट है वह प्रभावित ना हो। भले मनसो एक खेत बुझे किसान की ड्यूटी है प्रबंध रखने की, सरकार कहदे वास्ते है। दुनिया में हर देश अपने लोगों के हितों लिए अपने खजाने तो पैसे खर्चता है, पर इत्थे दी सरकार तुहाडे ते भार पा के तुहानूं घट पा दिंदी है, और तुहाडे सिर ते बाकी देश नूं पाड़दी है। असीं कहिंदे आ
ਵੀ ਦੇਸ਼ ਦੇ ਲੋਕਾਂ ਦਾ ਹੱਕ ਹੈ ਉਹਨਾਂ ਨੂੰ ਖਾਣਾ ਪਹਿਨਣਾ ਮਿਲਣਾ ਚਾਹੀਦਾ ਪਰ ਸਰਕਾਰ ਖਜ਼ਾਨੇ ਚੋਂ ਦੇਵੇ ਕਿਸਾਨ ਨੂੰ ਉਹਦੇ ਪੈਸੇ ਪੂਰੇ ਦੇਵੇ ਜਿੰਨਾ ਉਹਦਾ ਖਰਚ ਹੋਇਆ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਇਹੀ ਤਾਂ ਕਹਿੰਦੀ ਹੈ ਕਿ ਕਿਸਾਨ ਨੇ ਜੋ ਅਸਲੀ ਖਰਚ ਕੀਤਾ ਉਹਦੇ ਉੱਤੇ 50% ਮੁਨਾਫਾ ਪਾ ਕੇ ਕਿਸਾਨ ਨੂੰ ਦਿਓ ਤਾਂ ਕਿ ਉਹ ਵੀ ਆਪਣੇ ਬੱਚੇ ਪਾਲ ਸਕੇ ਹੁਣ ਇਹਨਾਂ ਨੇ ਚੋਣਾਂ ਵੇਲੇ ਸਾਨੂੰ ਕਿਹਾ ਅਸੀਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਾਂਗੇ ਸਰਕਾਰ ਬਣੀ ਮੁੱਕਰ ਗਏ ਐਫੀਡੈਵਿਟ ਸੁਪਰੀਮ ਕੋਰਟ ਚ ਫਾਈਲ ਕਰਤਾ ਵੀ ਜੇ ਅਸੀਂ ਇਹ ਲਾਗੂ ਕਰ ਦਿੱਤੀ ਤਾਂ ਦੇਸ਼ ਚ ਇਨਫਲੇਸ਼ਨ ਹੋ ਜੂ ਸਾਰਾ ਕੁਛ ਤਾਂ ਉਲਟ ਪੁਲਟ ਹੋ ਜਾਊ ਅਸੀਂ ਬਚਾ ਨਹੀਂ ਸਕਾਂਗੇ ਦੇਸ਼ ਨੂੰ ਅਸੀਂ ਇਹ ਲਾਗੂ ਨਹੀਂ ਕਰ ਸਕਦੇ ਉਹ ਤਾਂ 2 ਸਾਲ ਬਾਅਦ ਜਦੋਂ ਚੋਣ ਨੇੜੇ ਆਈ ਫਿਰ ਕਹਿਤਾ ਜੀ ਅਸੀਂ ਲਾਗੂ ਵੀ ਕਰਤੀ ਇੱਕ ਨਵਾਂ ਫਾਰਮੂਲਾ ਕਰ ਲਿਆ A2+FL ਜਿਹੜਾ ਸਵਾਮੀਨਾਥਨ ਕਮਿਸ਼ਨ ਰਿਪੋਰਟ ਦਾ ਹਿੱਸਾ ਹੀ ਨਹੀਂ ਤਾਂ ਇਹੀ ਵਜ੍ਹਾ ਹੈ ਵੀ ਅੱਜ ਇੱਥੇ ਦਾ ਕਿਸਾਨ ਸਰਕਾਰ ਦੀਆਂ ਨੀਤੀਆਂ ਦੀ ਵਜ੍ਹਾ ਕਰਕੇ ਕਰਜ਼ੇ ਦੇ ਜਾਲ 'ਚ ਫਸਿਆ ਮੈਂ ਕਈ ਵਾਰੀ ਸਰਕਾਰਾਂ ਨੂੰ ਕਹਿ ਕੇ ਕਈ ਕਮੇਟੀਆਂ ਬਣਵਾਈਆਂ ਜਿਨ੍ਹਾਂ ਦੀਆਂ ਰਿਪੋਰਟਾਂ ਸਾਡੇ ਸਾਹਮਣੇ ਸਰਕਾਰੀ ਕਮੇਟੀਆਂ ਦੀਆਂ ਰਿਪੋਰਟਾਂ ਡਾਕਟਰ ਜੌਲ ਦੀ ਇੱਕ ਕਮੇਟੀ ਸੀ 1986 'ਚ ਉਹਨੇ ਕਿਹਾ ਵੀ ਇੱਕ ਦਹਾਕੇ ਤੋਂ ਵੱਧ ਹੋ ਗਿਆ ਸਰਕਾਰ ਘੱਟ ਭਾਅ ਵਿੱਚ ਕੇ ਕਿਸਾਨਾਂ ਦੀ ਲੁੱਟ ਕਰਦੀ ਹੈ ਜਿਹਦੇ ਨਾਲ ਕਿਸਾਨ ਕਰਜ਼ੇ ਦੇ ਜਾਲ 'ਚ ਫਸਦਾ ਹੈ ਇੱਕ 2007 ਵਿੱਚ ਅਸੀਂ ਘੁੰਮਣ ਕਮੇਟੀ ਬਣਵਾਈ ਉਹਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਦੇ ਅਰਥ ਸ਼ਾਸਤਰੀ ਸੀ ਉਹਦੇ ਵਿੱਚ ਕਿਸਾਨ ਕਮਿਸ਼ਨ ਦੇ ਅਰਥ ਸ਼ਾਸਤਰੀ ਸੀ ਡਾਕਟਰ ਕੋਲ ਪੰਜਾਬੀ ਯੂਨੀਵਰਸਿਟੀ ਦੇ ਅਰਥ ਸ਼ਾਸਤਰੀ ਸੀ ਉਹਨਾਂ ਨੇ 1967 ਤੋਂ 2007-08 ਤੱਕ ਕਣਕ ਦੇ ਝੋਨਾ 2 ਫਸਲਾਂ ਸਟੱਡੀ ਕਰਕੇ ਆਪਣੀ ਰਿਪੋਰਟ 'ਚ ਲਿਖਿਆ ਕਿ ਸਿਰਫ ਪੰਜਾਬ ਦੇ ਕਿਸਾਨਾਂ ਦਾ ਸਾਰੇ ਦੇਸ਼ ਦਾ ਨਹੀਂ ਸਿਰਫ ਪੰਜਾਬ ਦੇ ਕਿਸਾਨਾਂ ਦਾ ਕੇਂਦਰ ਸਰਕਾਰ ਨੇ ਕਣਕ ਔਰ ਝੋਨੇ 'ਚ ਘੱਟ ਭਾਅ ਵਿੱਚ ਕੇ 61,696 ਕਰੋੜ ਰੁਪਇਆ 1967 ਤੋਂ 2007-08 ਤੱਕ ਲੁੱਟ ਲਿਆ ਤੇ ਮੈਂ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਬਾਦਲ ਨੂੰ ਕਿਹਾ ਵੀ ਬਾਦਲ ਸਾਹਿਬ ਇਹ ਪੈਸੇ ਜੇ ਮੇਰੇ ਬੈਂਕ 'ਚ ਹੁੰਦੇ ਮੇਰੇ ਸਾਰੇ ਭਾਈਚਾਰੇ ਦੇ ਪੈਸੇ ਮੈਂ ਉਹਦੀ ਵਕਾਲਤ ਕਰਦਾ ਜੇ ਬੈਂਕ 'ਚ ਹੁੰਦੇ ਤਾਂ ਇਹ ਅੱਜ 2 ਲੱਖ ਕਰੋੜ ਬਣਿਆ ਹੁੰਦਾ ਸੀ ਇਹ 2 ਲੱਖ ਕਰੋੜ ਤੁਹਾਡੀਆਂ ਨੀਤੀਆਂ ਕਰਕੇ ਗਿਆ ਇਹ 2 ਲੱਖ ਕਰੋੜ ਅੱਜ ਕਿਸਾਨਾਂ 'ਚ ਬਣਦੇ ਸਾਰਿਆਂ ਦਾ ਕਰਜ਼ਾ ਖਤਮ ਹੁੰਦਾ ਹੈ ਤੇ ਸਾਰਿਆਂ ਦੇ ਘਰਾਂ ਵਿੱਚ ਖੁਸ਼ੀ ਜਿਹੜੀ ਹੈ ਲਹਿਰਾਂ ਪਹਿਰਾਂ ਆ ਜਾਣਗੀ ਹੁਣ ਇਸ ਗੱਲ ਨੂੰ ਸਰਕਾਰੀ ਕਮੇਟੀ ਦੀ ਰਿਪੋਰਟ ਨੂੰ ਵੀ ਕੋਈ ਮੰਨਣ ਨੂੰ ਤਿਆਰ ਨਹੀਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰਿਪੋਰਟਾਂ ਨੇ ਅਨਆਫੀਸ਼ੀਅਲੀ ਜਦੋਂ ਕਹਿੰਦੇ ਨੇ ਸਾਡੇ ਸਾਹਮਣੇ ਮੰਨਦੇ ਨੇ ਵੀ ਹਾਂ ਇਹ ਚੱਲ ਰਿਹਾ ਪਰ ਸਾਨੂੰ ਮੈਨੂੰ ਨਹੀਂ ਲੱਗਦਾ ਵੀ ਇੱਕ ਹੋਰ ਵੱਡੀ ਲੜਾਈ ਤੋਂ ਬਿਨਾਂ ਇਹ ਜਿਹੜਾ ਇੱਕ ਗੁਪਤ ਚੱਲ ਰਿਹਾ ਸਿਸਟਮ ਜਿਹੜਾ ਤੁਹਾਡੇ ਕਰਜ਼ੇ ਦਾ ਅਸਲੀ ਕਾਰਨ ਹੈ ਉਹਨੂੰ ਦੂਰ ਕਰਾਉਣ ਵਾਸਤੇ ਵੀ ਲੜਾਈ ਵੱਖਰੀ ਲੜਨੀ ਪਏਗੀ ਉਹਦੇ ਲਈ ਵੀ ਲੜਨਾ ਪਏਗਾ ਜਿਹੜੇ ਪੋਲੀਟੀਸ਼ੀਅਨ ਉੱਥੇ ਜਾਂਦੇ ਨੇ ਤੁਹਾਡੀ ਆਵਾਜ਼ ਨਹੀਂ ਉਠਾਉਂਦੇ ਇਹਦੀ ਤੁਹਾਡੇ ਨਰਸ ਦੇ ਉੱਤੇ ਹੱਥ ਨਹੀਂ ਉਹਨਾਂ ਨੂੰ ਵੀ ਨੀਂਹ ਤੇ ਲਿਆਉਣ ਦਾ ਕੰਮ ਕਰਨਾ ਪਏਗਾ ਅੱਜ ਚੁੱਪ ਕਰੇ ਬੈਠੇ ਨੇ ਸਾਰੇ MLA ਵਿਧਾਇਕ ਉਹ ਜੇ ਤਾਂ ਅਸੀਂ ਉਹਨਾਂ ਨੂੰ ਆ ਸਟੇਜ ਸੰਭਾਲ ਦਈਏ ਫਿਰ ਤਾਂ ਉਹ ਇੱਥੇ ਕਲੇਮ ਕਰਨ ਵੱਡੇ ਵੱਡੇ ਆ ਜਾਣਗੇ ਚੌਧਰੀ ਬਣਨ ਲਈ ਜਦੋਂ ਅਸੀਂ ਕਹਿੰਦੇ ਹਾਂ ਵੀ ਕਿਸਾਨ ਦਾ ਮਸਲਾ ਤੁਹਾਨੂੰ ਚੁੱਕ ਕੇ ਭੇਜਿਆ ਉੱਥੇ ਵਿਧਾਨ ਸਭਾ 'ਚ ਉਠਾਓ ਪਾਰਲੀਮੈਂਟ 'ਚ ਉਠਾਓ ਫਿਰ ਉਹਨਾਂ ਕੋਲ ਉਹਨੂੰ ਸਟੱਡੀ ਕਰਨ ਲਈ ਬੇਲ ਨੇ ਇਹ ਬਹੁਤ ਵੱਡੇ ਨੁਕਤੇ ਨੇ ਜਿਹੜੇ ਆਮ ਲੋਕਾਂ ਨੂੰ ਸਮਝਣੇ ਪੈਣਗੇ ਜਿੰਨੀ ਦੇਰ ਤੱਕ ਤੁਸੀਂ ਆਪਣੇ ਨੁਮਾਇੰਦੇ ਨੂੰ ਉਹਨੂੰ ਸਿੱਧਾ ਤੀਰ ਵਰਗਾ ਨਹੀਂ ਰੱਖਦੇ ਉਦੋਂ ਤੱਕ ਠੀਕ ਨਹੀਂ ਹੋਣਾ ਮੈਂ ਇੱਕ ਕਹਾਣੀ ਤੁਹਾਨੂੰ ਸੁਣਾਵਾਂਗਾ ਇੱਕ ਵਾਰੀ ਬ੍ਰਹਮਪੁਰਾ ਸਾਹਿਬ ਮੰਤਰੀ ਸੀ ਪੰਜਾਬ ਵਿੱਚ ਅਸੀਂ ਗਏ ਗੱਲ ਚੱਲ ਪਈ ਅਸੀਂ ਕਿਹਾ ਬ੍ਰਹਮਪੁਰਾ ਸਾਹਿਬ ਅਸੀਂ ਇੰਨੀਆਂ ਐਜੂਟੇਸ਼ਨਾਂ ਕਰਦੇ ਹਾਂ ਲੋਕ ਤੁਹਾਡੇ ਵਿਰੁੱਧ ਨਾਅਰੇ ਲਾਉਂਦੇ ਨੇ ਤੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਉਹ ਕਹਿੰਦਾ ਜੀ ਦੂਜੇ ਪਾਸੇ ਵੀ ਗੱਲ ਦੇਖੋ ਸਾਨੂੰ ਆ ਕੇ ਕੋਈ ਪਿੰਡ ਦਾ ਚੌਧਰੀ ਉਹ ਕਹਿੰਦਾ ਜੀ ਮੇਰੇ ਪਿੰਡ 'ਚ ਆਇਓ ਕਹਿੰਦਾ ਅਸੀਂ 2 ਦਿਨ 1 ਵਾਰੀ ਉਹਦੇ ਗੇੜੇ ਕਢਾਉਂਦੇ ਹਾਂ ਉਹਦੇ 2-4 ਵਾਰ ਬਾਅਦ ਅਸੀਂ ਉਹਨੂੰ ਕੋਈ ਟਾਈਮ ਦੇ ਦਿੰਦੇ ਹਾਂ ਚੰਗਾ ਫਲਾਣੇ ਦੇ ਤੇਰੇ ਪਿੰਡ ਆਵਾਂਗੇ ਇਕੱਠ ਕਰ ਲਈ ਕਹਿੰਦਾ ਜਾਣ ਕੇ ਲੇਟ ਜਾਂਦੇ ਹਾਂ ਇੱਕ ਦੂਜੇ ਦੇ ਪੈਰ ਵੱਢਦੇ ਨੇ ਵੀ ਉਹ ਮੰਤਰੀ ਦੀ ਕਾਰ ਹੁੰਦੀ ਉਹ ਆਦਮੀ ਮੰਤਰੀ ਦੀ ਕਾਰ ਉਹਨੂੰ ਦੇਖੀ ਜਾਂਦੇ ਨੇ ਫਿਰ ਜਦੋਂ ਕਹਿੰਦਾ ਅਸੀਂ ਜਾਂਦੇ ਹਾਂ ਇੱਕ ਦੂਜੇ ਦੇ ਪੈਰ ਵੱਢਦੇ ਨੇ ਮੈਂ ਹਾਰ ਪਹਿਲਾਂ ਪਾਉਣੇ ਤੂੰ ਕਹਿੰਦਾ ਮੈਂ ਹਾਰ ਪਹਿਲਾਂ ਪਾਉਣਾ ਕਹਿੰਦਾ ਇਹ ਜੇ ਲੋਕਾਂ ਦਾ ਅਸੀਂ ਕਿਉਂ ਕੁਛ ਕਰੀਏ ਹੈ ਅਸਲੀਅਤ ਅਸੀਂ ਇਹੋ ਜਿਹੇ ਲੋਕ ਹਾਂ ਜਦੋਂ ਤੱਕ ਇਹ ਆਦਤ ਨਹੀਂ ਛੱਡਦੇ ਮੰਤਰੀਆਂ ਦੀ ਸੰਤਰੀਆਂ ਦੀ ਝੋਲੀ ਚੁੱਕਣੋਂ ਵੀ ਹਟਦੇ ਇਹਨਾਂ ਦਾ ਦਿਮਾਗ ਟਿਕਾਣੇ ਨਹੀਂ ਹੋ ਸਾਨੂੰ ਇਸ ਪਾਸੇ ਵੀ ਸੋਚਣਾ ਪਏਗਾ ਉਹ ਲੋਕਾਂ ਦੇ ਨੌਕਰ ਨੇ ਜਿਹੜਾ ਆਦਮੀ ਇਹ ਸੰਵਿਧਾਨ 'ਚ ਲਿਖੀ ਗੱਲ ਹੈ ਜਿਹੜਾ ਆਦਮੀ ਸਾਡੇ ਦੇਸ਼ ਦੇ ਖਜ਼ਾਨੇ 'ਚੋਂ ਇੱਕ ਪੈਸਾ ਵੀ ਤਨਖਾਹ ਲੈਂਦਾ ਹੈ ਉਹ ਪਬਲਿਕ ਸਰਵੈਂਟ ਹੈ ਲੋਕਾਂ ਦਾ ਸੇਵਾਦਾਰ ਹੈ ਲੋਕਾਂ ਦਾ ਨੌਕਰ ਹੈ ਔਰ ਇਹ ਲੋਕਾਂ ਦੇ ਨੌਕਰ ਨਾ ਹੋ ਕੇ
ਲੋਕਾਂ ਦੇ ਬਾਦਸ਼ਾਹ ਲੋਕਾਂ ਦੇ ਮਾਲਕ ਬਣ ਬੈਠੇ ਕਿਉਂਕਿ ਅਸੀਂ ਅਣਜਾਣ ਸੀ ਸਾਨੂੰ ਪਤਾ ਨਹੀਂ ਕਿ ਐਮਐਲਏ ਦੀ ਹیثیت ਕੀ ਹੈ ਐਮਪੀ ਦੀ ਹیثیت ਕੀ ਹੈ ਮੰਤਰੀ ਕਿਸ ਕੰਮ ਰਹੀ ਹੈ ਇਹ ਸਾਨੂੰ ਪਤਾ ਨਹੀਂ ਸੀ ਉਹਦਾ ਇਹ ਨਜਾਇਜ਼ ਫਾਇਦਾ ਉਠਾਉਂਦੇ ਰਹੇ ਸਾਨੂੰ ਆਉਣ ਵਾਲੇ ਸਮੇਂ 'ਚ ਇਹ ਵੀ ਇੱਕ ਵੱਡੀ ਲੜਤ ਕਰਾਉਣੀ ਪਏਗੀ ਸਾਨੂੰ ਇਕੱਠੇ ਹੋ ਕੇ ਇਹਨਾਂ ਨੂੰ ਵੀ ਰਾਹੇ ਰਾਹ ਤੇ ਲਿਆਉਣਾ ਪਏਗਾ ਅੱਜ ਤੁਸੀਂ ਇਸ ਮੋਰਚੇ 'ਚ ਬੈਠੇ ਹੋ ਅਖੀਰ 'ਚ ਮੈਂ ਤੁਹਾਨੂੰ ਇਹੋ ਬੇਨਤੀ ਕਰਾਂਗਾ ਫੇਰ ਵੀ ਭਰਾਵੋ ਦੇਖਿਓ ਸਰਕਾਰੀ ਏਜੰਸੀਆਂ ਦੇ ਝਾਂਸੇ 'ਚ ਨਾ ਆਇਓ ਤੁਹਾਡੇ ਨਾਲ ਸਾਰਾ ਦੇਸ਼ ਖੜਾ ਜਦੋਂ ਤੁਹਾਡੇ ਨਾਲ ਤੁਹਾਡੀਆਂ ਮਾਵਾਂ ਭੈਣਾਂ ਵੀ ਇੱਥੇ ਆ ਕੇ ਮੋਰਚੇ 'ਚ ਸ਼ਾਮਲ ਹੋਈਆਂ ਤੁਹਾਨੂੰ ਇਹ ਅਹਿਸਾਸ ਹੋਣਾ ਚਾਹੀਦਾ ਕਿ ਤੁਹਾਡੇ ਘਰ ਦਾ ਬੱਚਾ ਬੱਚਾ ਆ ਗਿਆ ਤਾਂ ਤੁਸੀਂ ਕਿੱਥੇ ਖੜੇ ਹੋ ਕਿ ਤੁਹਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਇਹ ਤੁਹਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਤੋ ਇਹ ਅੰਦੋਲਨ ਬਹੁਤ ਛੇਤੀ ਜਿੱਤਾਂਗੇ ਪਰ ਤੁਹਾਨੂੰ ਡਿਸਿਪਲਿਨ 'ਚ ਰਹਿਣਾ ਪਏਗਾ ਸੈਲਫ ਡਿਸਿਪਲਿਨ ਲਾਗੂ ਕਰਨਾ ਪਏਗਾ ਹਰ ਇੱਕ ਨੂੰ ਸਮਝਣਾ ਪਏਗਾ ਮੇਰੀ ਇੱਥੇ ਜ਼ਿੰਮੇਵਾਰੀ ਕੀ ਹੈ ਬੜੀਆਂ ਬੜੀਆਂ ਗੱਲਾਂ ਕਰਨ ਨਾਲ ਕਈ ਲੋਕ ਆਉਂਦੇ ਨੇ ਦੇਖੋ ਜੀ ਆਪਣੇ ਆਪ ਨੂੰ ਕਹੋ ਕੋਈ ਫਲਾਨੀ ਮੰਗ ਵੀ ਪਾਓ ਜੀ ਉਹ ਫਲਾਨੇ ਪਿੰਡ 'ਚ ਆ ਹੋ ਗਿਆ ਇੱਥੇ ਵੱਡੀਆਂ ਮੰਗਾਂ ਇਹਨਾਂ ਲਈ ਅਸੀਂ ਆਏ ਹਾਂ ਅਸੀਂ ਉਹਦੇ ਲਈ ਲੜ ਰਹੇ ਹਾਂ ਸਾਨੂੰ ਪਤਾ ਜਿੱਥੇ ਤੱਕ ਸਾਡਾ ਹੱਥ ਜਾਏਗਾ ਅਸੀਂ ਹੱਥ ਪਾਵਾਂਗੇ ਸਰਕਾਰ ਦੀ ਜੇਬ 'ਚੋਂ ਜਿੰਨਾ ਕੁਝ ਵੱਧ ਤੋਂ ਵੱਧ ਲੈ ਸਕਦੇ ਹਾਂ ਤੁਹਾਡਾ ਖਜ਼ਾਨਾ ਹੈ ਉਹ ਲੈ ਕੇ ਦੇਵਾਂਗੇ ਔਰ ਇਹ ਕਾਨੂੰਨ ਲਾਜ਼ਮੀ ਕਾਲੇ ਕਾਨੂੰਨਾਂ ਨੂੰ ਵਾਪਸ ਕਰਾ ਕੇ ਦੇਵਾਂਗੇ ਔਰ ਇਹ ਤੋਂ ਬਾਅਦ ਅਗਲੀ ਲੜਾਈ ਫਿਰ ਤੁਹਾਨੂੰ ਬੈਠਣ ਨਹੀਂ ਦੇਵਾਂਗੇ ਜਿੰਨੀ ਦੇਰ ਤੱਕ ਤੁਸੀਂ ਸਾਡਾ ਸਾਥ ਦਿਓਗੇ ਨਾ ਅਸੀਂ ਬੈਠੀਏ ਨਾ ਤੁਹਾਨੂੰ ਬੈਠਣ ਦਈਏ ਆਹ ਸਾਰਾ ਗੰਦ ਕੱਢਣਾ ਸਮਾਜ ਵਿੱਚੋਂ ਗੰਦ ਕੱਢਣਾ ਸਾਰਾ ਆਪਣੇ ਰਲ ਕੇ ਮੈਂ ਉਮੀਦ ਕਰਦਾ ਸਾਡਾ ਸਾਥ ਦਿਓਗੇ ਵਾਹਿਗੁਰੂ ਜੀ ਕੀ ਫਤਿਹ।